नाइन एक्सटेंशन यारां दा पॉडकास्ट। सत श्री अकाल जी, वेलकम टू नाइन एक्सटेंशन। मैं थोड़ा यंग वीर ते बहुत बहुत वेलकम है थोड़ा एक होर बंब एपीसोड दे विच। अज सब कुछ बंब बंब ही होने वाला। मैं कहना ही आपां बंब बुला देने सारे पासे। गल्लां सिर्फ और सिर्फ यारां दे पॉडकास्ट दे विच बंब यारां बारे होंदियां। ते मैनूं थोड़ा टाइम दिओ, मैं एक चीज़ लिख रहा सी। मेरा ना एक्चुअली पहली एल्बम का आखिरी गाना लिखण वाला रह गया। आखिरी गाने की आखिरी लाइन का आखिरी अक्षर दिमाग च आ ही नहीं रहा कुछ। मैं लिख रहा बस एक मिनट दिओ। कहिंदे कि यंग वीर नूं वेख के सारे जांदे ने कंब बलिए। ऑल बंब बलिए नहीं, ऑल बंब बलिए हो गया था ना। हेलो, हाँ जी, हाँ जी भाजी, हो गया ऑल बंब करता कंप्लीट। कैंसल भाई क्यों? किसी और दा टाइटल कि अमृत मान भाई दा भाई हुणे गल करदा मैं। एक मिनट, इदा कि एक मिनट, एक मिनट दो बस। घरे नहीं माहौल खराब हो सकता। हेलो हेलो अमृत भाजी, हेलो हेलो भाजी, वह ऑल बंब टाइटल का गाना तो भाजी मैं लिखा हुआ वो भाई, वो इदा ना करो यार प्लीज़। वो यार कमाल करी इन्ना, तू सारी दुनिया नू पता ऑल बंब टाइटल मेरा। भाजी यार छोटे भरा की इज्जत का सवाल है भाई, तुसी टाइटल कोई होर देख लो प्लीज़। पर तुसी गेस्ट कोई होर देख लो। भाई ने इंटरव्यू लिए मना करके सब तो पहला ही बंब मेरे ते चलाता। भाई माफ करो यार, इदा का कोई साडा मतलब दिलों इदा का कुछ भी नहीं सी भाई, जस्ट एक मजाक सी छोटा जा। नहीं नहीं कोई नहीं कोई नहीं भाई। वेलकम टू नाइन एक्सटेंशन यारां दा पॉडकास्ट। थैंक यू सो मच। अच्छा भाजी, स्टार्टिंग दे जी इंट्रो होंगी मैं अपने स्टाइल नाल करवाना हुंना, प्लीज़ मैनू अप्रूव करो। करां जी? हाँ जी, आउंदे आउंदे। कहिंदे कि बड़े भोले भाले बनते हैं पर अंदरों इन्हां नूं बहुत है ज्ञान। साढ़े नाल बनन ओनली अमृत मान। वाह क्या बात है। कहिंदे इन्हां नूं लोड़ नहीं पैंदी, इन्हां नूं लोड़ नहीं पैंदी अपना आधार कार्ड दिखाउण दी, इन्हां दी मोछी है इन्हां दी पछाण। साढ़े नाल अमृत मान। थैंक यू। कितने लगी भाई इंट्रो? बंब ऑल बंब, हर पासे बंब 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 हो रही है। सो ऑल बंब लई भाई सब तो पहला बहुत बहुत मुबारकां। किन्नी एक्साइटमेंट अंदर? सब तो पहला ये दसो। हाँ एक्साइटमेंट भी आ, नर्वसनैस भी आ। पहली मेरी एल्बम सिंगल ट्रैक आ रहे सी, तुसी सारे ने बहुत नवाजिया सारे गाणियां नू, एंड नर्वस भी हैं यार, एक्साइटेड भी हैं। आई कांट एक्सप्रेस इट। अच्छा भाई मैं स्टार्टिंग दे विच थोड़ी वो जिहड़ी मतलब जिहड़ी इमोशनस आ, मैं सोच सकदा कि वो एक आर्टिस्ट कितों शुरू हुंदा और एल्बम का जिहड़ा एक सुपना हुंदा कितना ना कितने हर आर्टिस्ट का कि मेरी पसंद दे कुछ वो गाने जिहड़े मैं सारयां नूं सुनाउणे चाहुंदा वो एक एल्बम च मैं प्रो के देवां। सो सिंगल ट्रैक्स कीते भाजी, सफर बहुत लंबा रहा जी। एल्बम का जिहड़ा प्लैन आ इह कदों तों शुरू सीगा दिमाग दे विच, चीज़ चलनी कदों तों शुरू हो गई सी? एक्चुअली दे विच कि मैं जदों गाने बनाउंदा सी ना सिंगल ट्रैक तक काफ़ी चार पाँच गाने अच्छे बन गए सी, ते मैं थोड़ा कन्फ्यूज सीगा। जिदा देसी क्रू अकविंदर जसूस भरा साढ़े, इन्होंने यार जो मेरा मैटर सुनना कहिंदे यार सारे गाने वधिया, अमृत तू कन्फ्यूज़ हो जाना मेरी। तो मैं यार फिर क्यों ना एल्बम की जाए। फिर एल्बम बस गल्लां गल्लां जी एल्बम बन गई। देसी क्रू ने सैटिंग देनी शुरू करती, अकविंदर को कुछ गाने बने हुए से वो बन गए, जसूस भाजी को बने हुए से वो बन गया। सो जस्ट आप ही हो गया सारा कुछ, पता ही नहीं लग्या। स्पीड रैकर्ड्स कहते करते हैं, मैं चलो करते हैं बस हो गया। अच्छा भाजी ऑलबम की जी इंट्रो आनू बहुत स्पैशल तरीके लॉन्च किया गया। दिलजीत भाई के गाने के भी उन्होंने इंट्रो की रंडियाले वाले वाले ने, है ना। सो उन्होंने जी इंट्रो की, उस तो बाद एल्बम का माहौल बहुत ग्रैंड होने लग्या। सो हूँ एल्बम को लेकर कितनी जिम्मेवारियां अपने मोढ़ियां दिया? बहुत जी बहुत, क्योंकि देखो ग्रैंड वाली फील भी साड़ी ऑडियंस नहीं दवानी है, जो उन्होंने कुछ नहीं चंगा लगेगा वो भी ऑडियंस ने दवानी है। सो वो ज़्यादा बेहतर जानते हैं, असं सिर्फ कोशिश कर सकते हैं। रंडियाले वाले बाई का मैं कॉलेज टाइम तो उन्होंने फैन सीगा कि शेर बड़ा टका के बोलते, उन्होंने स्लैंग उन्होंने एक्सेंट मेरे स्टाइल का सीगा, साडे एरिए का नेड़े मालवा थानू पता है ना। सो मैं बई नूं चाहुंदा सीगा काफ़ी टाइम तो कि आउण दलजीत बई की, फिर मैं उन्होंने इंट्रो देखी, मैंने बड़ी वधिया लगी। मैं चलो वाय नॉट बई हुण उन्होंने अप्रोच किया जाए, शेर बई ने बोलता इंट्रो बन गई, पर इंट्रो नूं मेरी एक्सपैक्टेशन नालों ज़्यादा प्यार मिलिया, जो कि सच है, ट्रेंडिंग दे विच भी हो रही। एंड हुण बस इंतजार है पहले वीडियो दा एल्बम दा, फिंगर्स क्रॉस्ड। अच्छा भाई इंट्रो दे विच तुसीं कहा कि कुर्ते पजामियां दे फैन आ, है ना, जीना गोडियां तो पाटियां नहीं पाउंदे, है ना। ते हुण भाई वैसे उदां असल जिंदगी दे विच तुहाडे कोल पई है कोई जीन पाटी गोडियां तो? यार बहुत पहला एक दो बार पाई सीगी मैं, पर मैं ज़्यादा उस स्टाइल च कंफर्टेबल नहीं सीगा,
ਮਤਲਬ ਮੈਂ ਪਾਟੀ ਹੋਈ ਜੀਨ ਮੈਂ ਬਹੁਤ ਘੱਟ ਬਹੁਤ ਹੀ ਘੱਟ ਕਦੇ ਕੀ ਕਹਿਣਾ ਇੱਕ ਦੋ ਵਾਰ ਪਾਈ ਹੋਵੇ ਫੋਟੋਸ 'ਚ ਜਾਂ ਇੱਕ ਅੱਧੇ ਕਿਸੇ ਗਾਣੇ 'ਚ ਪੁਰਾਣੇ 'ਚ ਪਰ ਮੈਨੂੰ ਮੈਂ ਕੰਫਰਟੇਬਲ ਨਹੀਂ ਫੀਲ ਕਰਦਾ ਸੀ ਤਾਂ ਕਰਕੇ ਫਿਰ ਉਹ ਬਾਈ ਨੇ ਲਾਈਨ ਲਿਖਤੀ ਜੀ ਔਰ ਭਾਈ ਕਿਤੇ ਨਾ ਕਿਤੇ ਮਤਲਬ ਪੂਰੀ ਇੰਡਸਟਰੀ ਦੇ ਵਿੱਚ ਇੱਕ ਚੀਜ਼ ਆ ਕਿ ਅੰਮ੍ਰਿਤ ਮਾਨ ਦੀ ਜਿਹੜੀ ਕਲਾਸ ਆ ਉਹ ਬਿਲਕੁਲ ਡਿਫਰੈਂਟ ਆ ਹੈ ਨਾ ਤੁਸੀਂ ਉਸ ਕਲਾਸ ਨੂੰ ਮਤਲਬ ਕਲਾਸ ਸ਼ੁਰੂ ਤਾਂ ਕਰ ਲੈਂਦੇ ਆ ਲੋਕ ਪਰ ਮੈਂਟੇਨ ਨਹੀਂ ਕੀਤਾ ਜਾਂਦਾ ਉਸ ਤਰੀਕੇ ਨਾਲ ਤੁਸੀਂ ਪਹਿਲੇ ਦਿਨ ਤੋਂ ਮੈਂਟੇਨ ਕਰਕੇ ਰੱਖਿਆ ਹੋਇਆ ਸੋ ਇਹ ਮੈਂਟੇਨੈਂਸ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋ ਔਰ ਉਸੇ ਵਜ੍ਹਾ ਨਾਲ ਐਲਬਮ 'ਤੇ ਕਿੰਨਾ ਕੁ ਇਫੈਕਟ ਪਿਆ ਮੇਰਾ ਖਿਆਲ ਆ ਖਿਆਲ ਰੱਖੇ ਤੋਂ ਕਈ ਵਾਰੀ ਖਿਆਲ ਨਹੀਂ ਰੱਖਿਆ ਜਾਂਦਾ ਹੁੰਦਾ ਜੇ ਆਪਾਂ ਖਿਆਲ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕੁਝ ਗਲਤੀਆਂ ਹੋ ਜਾਂਦੀਆਂ ਤੁਹਾਡੇ 'ਚ ਐਰੋਗੈਂਸ ਦਾ ਆਉਣਾ ਸੁਭਾਵਿਕ ਆ ਤੁਹਾਡੇ 'ਚ ਐਟੀਟਿਊਡ ਦਾ ਆਉਣਾ ਸੁਭਾਵਿਕ ਆ ਜਦੋਂ ਕੋਈ ਤੁਹਾਨੂੰ ਕੰਪਲੀਮੈਂਟ ਦਿੰਦਾ ਤਾਂ ਤੁਸੀਂ ਨੋਰਮਲ ਗੱਲ ਆ ਕੇ ਉਸ ਚੀਜ਼ ਨੂੰ ਪਗਾਉਣ ਖਾਤਰ ਕਈ ਵਾਰੀ ਐਕਸਟਰਾ ਪੋਜੈਸਿਵ ਹੋ ਜਾਂਦੇ ਹੋ ਮਤਲਬ ਜਿੱਦਾਂ ਦੇ ਤੁਸੀਂ ਹੈਗੇ ਹੋ ਉੱਦਾਂ ਰਹਿਣਾ ਚਾਹੀਦਾ ਕਿਸੇ ਇੰਡਸਟਰੀ 'ਚ ਚੱਲਿਆ ਹੋਇਆ ਕੋਈ ਵੀ ਟ੍ਰੈਂਡ ਆ ਟ੍ਰੈਂਡ ਆਉਣੇ ਆ ਆਉਂਦੇ ਰਹਿਣੇ ਆ ਇਹ ਜ਼ਮਾਨਾ ਸੋ ਕਦੇ ਵਾਸਤੇ ਵੀ ਮੈਂ ਹੁੰਦਾ ਕਿ ਯਾਰ ਕੋਈ ਆਰਟਿਸਟ ਕਿਸੇ ਦੀ ਚੀਜ਼ ਨੂੰ ਫੋਲੋ ਕਰਕੇ ਨਾ ਚੱਲੇ ਚਾਹੇ ਉਹ ਨਵਾਂ ਮੈਂ ਕੋਈ ਨਵਾਂ ਆਰਟਿਸਟ ਆ ਉਹਨੂੰ ਵੀ ਇਹ ਕਹਿਣਾ ਕਿ ਯਾਰ ਖੁਦ ਦੀ ਜੋ ਤੁਹਾਡੇ ਅੰਦਰਲੀ ਚੀਜ਼ ਆ ਨਾ ਜੋ ਤੁਸੀਂ ਖੁਦ ਹੋ ਉਹ ਤੁਹਾਡੀ ਪਛਾਣ ਹੈ ਜੇ ਤੁਸੀਂ ਕਿਸੇ ਨੂੰ ਦੇਖ ਕੇ ਕੁਝ ਕਰੋਗੇ ਉਹਦਾ ਪਤਾ ਲੱਗ ਜਾਣਾ ਐਂਡ ਉਹਨੇ ਬੈਕਫਾਇਰ ਵੀ ਕਰਨਾ ਐਂਡ ਤੁਹਾਡੀ ਖੁਦ ਦੀ ਆਈਡੈਂਟੀ ਵੀ ਨਹੀਂ ਰਹਿਣੀ ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜੀ ਚੀਜ਼ ਮੈਨੂੰ ਪਸੰਦ ਆ ਜਿਹੜੀ ਚੀਜ਼ ਮੈਂ ਮੇਰਾ ਜੋਨਰ ਆ ਜਿਹੜੀ ਚੀਜ਼ ਮੇਰੀ ਸਟਰੈਂਥ ਆ ਮੈਂ ਉਹੀ ਚੀਜ਼ ਕਰਦਾ ਅਤੇ ਮੈਂ ਮਗਰ ਲੱਗ ਕੇ ਨਹੀਂ ਚੀਜ਼ ਕਦੇ ਕਰੀ ਕਿਸੇ ਨੂੰ ਮੈਨੂੰ ਜੋ ਲੱਗਦਾ ਅਤੇ ਪਰਮਾਤਮਾ ਕਰਾਵੇ ਵੀ ਨਾ ਹੀ ਅਰਦਾਸ ਹੈ ਵਾਹਿਗੁਰੂ ਦਾ ਥਾਪੜਾ ਰਿਹਾ ਹਮੇਸ਼ਾ ਜੀ ਔਰ ਭਾਈ ਆਲਬਮ ਦੇ ਵਿੱਚ 10 ਗਾਣੇ ਸੀਗੇ ਅਲੱਗ ਅਲੱਗ ਮਿਊਜ਼ਿਕ ਡਾਇਰੈਕਟਰਸ ਨਾਲ ਮਿਊਜ਼ਿਕ ਦੇਸੀ ਕ੍ਰਿਊ ਨਾਲ ਇਕਵਿੰਦਰ ਨਾਲ ਐਂਡ ਡਾਕਟਰ ਜ਼ਿਊਸ ਨਾਲ ਹੈ ਨਾ ਤੁਸੀਂ ਸਾਰੇ ਗਾਣੇ ਪਲਾਨ ਕੀਤੇ ਇਹ ਮਤਲਬ ਗਾਣੇ ਦਾ ਜੈਨਰ ਵੇਖ ਕੇ ਮਿਊਜ਼ਿਕ ਡਾਇਰੈਕਟਰ ਚੂਜ਼ ਕੀਤੇ ਜਾਂ ਉਹਨਾਂ ਨੇ ਮਤਲਬ ਜਿਹੜੇ ਗਾਣੇ ਬਣੇ ਪਏ ਸੀ ਉਸ ਤਰੀਕੇ ਨਾਲ ਐਲਬਮ ਕੋਲੈਬੋਰੇਟ ਹੋਈ ਗਾਣੇ ਮੈਂ 6 ਗਾਣੇ ਨਵੇਂ ਲਿਖੇ ਆ 4 to 5 ਗਾਣੇ ਪੁਰਾਣੇ ਰੱਖੇ ਆ ਪੁਰਾਣੇ ਇਨ ਦਾ ਸੈਂਸ ਜਿਹੜੇ ਸਿੰਗਲ ਕਰਨੇ ਜਿਹੜੇ ਆਲਰੇਡੀ ਲਿਖੇ ਹੋਏ ਸੀ ਫਲੇਵਰ ਆਇਆ ਮਤਲਬ ਦੇਖੋ ਇਕਵਿੰਦਰ ਉੱਥੋਂ ਦਾ ਬੋਰਨ ਐਂਡ ਬਰੋਟ ਅਪ ਇੱਕ ਮੁੰਡਾ ਹੈਗਾ 19-20 ਸਾਲਾਂ ਦਾ ਯੰਗ ਆ ਜਿਵੇਂ ਤੁਸੀਂ ਯੰਗ ਵੀਰ ਹੋ ਉਹ ਵੀ ਯੰਗ ਆ ਤੁਸੀਂ ਮਿਲੇ ਹੋਏ ਉਹਨਾਂ ਨੂੰ ਉਹ ਵੀ ਤੁਸੀਂ ਦੇਖੋ ਉਹਦੀ ਇੱਕ ਅੱਡ ਸਾਈਕੀ ਆ ਉਹਦਾ ਚੀਜ਼ ਨੂੰ ਦੇਖਣ ਦਾ ਨਜ਼ਰੀਆ ਅੱਡ ਆ ਮੇਰੇ ਤੋਂ ਉਹ 7-8 ਸਾਲ ਛੋਟਾ ਇਟ ਮੀਨਸ ਕਿ ਉਹ ਫਰੈਸ਼ ਆ ਉਹਦੀ ਸੋਚ ਫਰੈਸ਼ ਆ ਕੰਟੈਂਟ ਨੂੰ ਪਿੱਕ ਕਰਨ ਦਾ ਤਰੀਕਾ ਉਹਦਾ ਫਰੈਸ਼ ਆ ਤਾਂ ਕਰਕੇ 3 ਗਾਣੇ ਇਕਵਿੰਦਰ ਦੇ ਨੇ ਤਾਂ ਕਿ ਜਿਹੜਾ ਮੌਕੇ 'ਤੇ ਜੋ ਚੱਲ ਰਿਹਾ ਕਦੇ ਕਦੇ ਕੀ ਹੁੰਦਾ ਆਰਟਿਸਟ ਨੂੰ ਲੱਗਦਾ ਹੁੰਦਾ ਕਿ ਮੈਂ ਅਪ ਟੂ ਡੇਟ ਆ ਮੈਂ ਸਹੀ ਗਾਣੇ ਕਰ ਰਿਹਾ ਪਰ ਤੁਹਾਨੂੰ ਸੁਣਨੀ ਵੀ ਚਾਹੀਦੀ ਹੈ ਕਈ ਵਾਰੀ ਸੋ ਇਕਵਿੰਦਰ ਦੇ 3 ਗਾਣੇ 'ਚ ਇਕਵਿੰਦਰ ਨੇ ਆਪਣੇ ਸਟਾਈਲ ਦਾ ਮਿਊਜ਼ਿਕ ਕਰਿਆ ਮੈਂ ਇੰਟਰਫੇਅਰ ਨਹੀਂ ਕਰਿਆ ਸੋ ਜ਼ੂਸ ਭਾਜੀ ਦਾ ਮੈਂ ਸਾਊਂਡ ਦਾ ਬੜਾ ਫੈਨ ਹਾਂ ਉਹਨਾਂ ਦਾ ਗਾਣਾ ਪਾਉਣਾ ਪਾਉਣਾ ਸੀਗਾ ਮੈਂ ਐਲਬਮ 'ਚ ਜਿਹੜੀ ਸਾਊਂਡ ਕ੍ਰੀਏਟ ਕਰਦੇ ਆ ਪਿਛਲੇ 20 ਸਾਲ ਤੋਂ ਉਹਨਾਂ ਦੀ ਸਾਊਂਡ ਤੋਂ ਕੰਨ ਬੋਰ ਨਹੀਂ ਹੋਏ ਅੱਜ ਵੀ ਐਂ ਲੱਗਦਾ ਕਿ ਜਦੋਂ ਰੂਸ ਭਾਈ ਦਾ ਗਾਣਾ ਡਿੱਗਦਾ ਕਿ ਯਾਰ ਕਿੱਡੀ ਸੋਹਣੀ ਬੀਟ ਵੱਜਦੀ ਹੈ ਗੱਡੀ ਦੇ ਵਿੱਚ ਡੀਜੇ ਦੇ ਵਿੱਚ ਸੋ ਤਾਂ ਕਰਕੇ ਦੇਸੀ ਕਰੂ ਬਾਈ ਹੋਣਾ ਦਾ ਮੇਰਾ ਪਿਆਰ ਹੀ ਵਾਲਾ ਦੇਸੀ ਕਰੂ ਬਾਈ ਨੂੰ ਮੈਟਰ ਦੀ ਬਹੁਤ ਸਮਝ ਆ ਦੇਸੀ ਕਰੂ ਨੂੰ ਇੰਨਾ ਪਤਾ ਕਿ ਇਸ ਗਾਣੇ ਨੂੰ ਅਸੀਂ ਇੱਕ ਸੱਤੇ ਬਾਈ ਦੀ ਕੁਆਲਿਟੀ ਦੱਸਦਾ ਤੁਹਾਨੂੰ ਜਿਹੜੀ ਮੈਂ ਪਿੱਛੇ ਗੱਲ ਕਰਦਾ ਹੁੰਦਾ ਅੱਜ ਉਹਨਾਂ ਦੇ ਤੁਹਾਡੇ ਮੂੰਹ 'ਤੇ ਇੱਥੇ ਕੈਮਰੇ 'ਤੇ ਦੱਸਦਾ ਗਾਣੇ ਨੂੰ ਖਰਾਬ ਨਹੀਂ ਕਰਦੇ ਉਹ ਮਤਲਬ ਉਹਨਾਂ ਨੂੰ ਹੁੰਦਾ ਕਿ ਯਾਰ ਮੈਂ ਆਪਦਾ ਮਿਊਜ਼ਿਕ ਦਿਖਾਉਣ ਲਈ ਜਾਂ ਛਾਉਣ ਲਈ ਗਾਣੇ ਦੀ ਫੀਲ ਨਾਲ ਨਾ ਇਨਸਾਫੀ ਨਹੀਂ ਕਰਨੀ ਉਹ ਗਾਣੇ ਨੂੰ ਓਨਾ ਕੀ ਟੱਚ ਕਰਦੇ ਨੇ ਗਾਣੇ ਨਾਲ ਓਨਾ ਕੀ ਖੇਡਦੇ ਨੇ ਕਿ ਗਾਣੇ ਦਾ ਰਸ ਨਾ ਮਰੇ ਮੈਂ ਕਈ ਵਾਰੀ ਦੇਖਦਾ ਕਿ ਹਰ ਇੱਕ ਬੰਦੇ ਨੂੰ ਹੁੰਦਾ ਚਾਹੇ ਇੱਕ ਸਿੰਗਰ ਵੀ ਕਈ ਵਾਰੀ ਸਟੇਜ 'ਤੇ ਆਪਦੀ ਗਾਇਕੀ ਦਿਖਾਉਣ ਦੇ ਚੱਕਰ 'ਚ ਸਾਰਾ ਸ਼ੋਅ ਖਰਾਬ ਕਰ ਲੈਂਦਾ ਜਾਂ ਵੀਡੀਓ ਡਾਇਰੈਕਟਰ ਕਈ ਵਾਰੀ ਵੀਡੀਓ 'ਚ ਐਕਸਟਰਾ ਕਰਨ ਦੇ ਚੱਕਰ 'ਚ ਖਰਾਬ ਕਰ ਲੈਂਦਾ ਰਾਈਟ ਸੋ ਦੇਸੀ ਗੁਰੂ ਦੀ ਸਪੈਸ਼ਲਿਟੀ ਮੈਟਰ ਦੀ ਸਮਝ ਆ ਅਤੇ ਉਹਨਾਂ ਨੂੰ ਪਤਾ ਹੈ ਗਾਣਾ ਚੱਲਣ ਵਾਲਾ ਇਹਦਾ ਰਸ ਆਲਰੇਡੀ ਅੱਛਾ ਇਹਨੂੰ ਬਸ ਆਪਾਂ ਬੈਕਿੰਗ ਦੇਣੀ ਆ ਸੋ ਤਾਂ ਕਰਕੇ ਪਿਛਲੇ 8 ਸਾਲ ਤੋਂ ਛਾਏ ਹੋਏ ਨੇ ਅੱਜ ਵੀ ਬੈਕ ਟੂ ਬੈਕ ਹਿੱਟ ਦੇ ਰਹੇ ਨੇ ਜੀ ਔਰ ਭਾਅ ਜੀ ਜਿੱਦਾਂ ਜਦੋਂ ਆਪਾਂ ਐਲਬਮ 'ਤੇ ਇੱਕ ਕੰਸਨਟ੍ਰੇਸ਼ਨ ਦਾ ਕੰਮ ਕਰ ਰਹੇ ਹੁੰਦੇ ਹਾਂ ਨਾ ਬਹੁਤ ਜ਼ਿਆਦਾ ਟਾਈਮ ਵੀ ਚਾਹੀਦਾ ਹੁੰਦਾ ਕਿਹੜੀਆਂ ਕਿਹੜੀਆਂ ਡੇਲੀ ਲਾਈਫ ਦੀਆਂ ਚੀਜ਼ਾਂ ਐਸੀਆਂ ਸੀ ਜਿਹੜੀਆਂ ਇਸ ਐਲਬਮ ਨੂੰ ਬਣਾਉਣ ਲਈ ਮਿਸ ਕੀਤੀਆਂ ਮੈਂ ਥੋੜ੍ਹਾ ਜਿਹਾ ਉਲਟ ਕਹੂੰਗਾ ਕਿਉਂਕਿ ਦੇਖੋ ਮੇਰੇ ਮੋਮ ਐਕਸਪਾਇਰ ਹੋਏ ਪਿੱਛੇ ਜੇ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਇਹ ਚੀਜ਼ ਐਲਬਮ ਛੇਤੀ ਕੀਤੀ ਨਹੀਂ ਤਾਂ ਮੈਂ ਨੈਕਸਟ ਈਅਰ ਵੀ ਪਲਾਨ ਕਰ ਸਕਦਾ ਸੀ ਕਿਉਂਕਿ ਮੈਨੂੰ ਇਹ ਹੁੰਦਾ ਕਿ ਯਾਰ ਉਹ ਥੋਟਸ ਉਹ ਚੀਜ਼ਾਂ ਤੁਹਾਡੇ ਮਾਇੰਡ 'ਚ ਰਹਿੰਦੀਆਂ ਅਤੇ ਤੁਸੀਂ ਕਰ ਵੀ ਕੁਛ ਨਹੀਂ ਸਕਦੇ ਐਟ ਐਂਡ ਆਫ ਦਾ ਡੇ ਤੁਸੀਂ ਡਿਸਅਪੁਆਇੰਟਡ ਰਹਿੰਦੇ ਹੋ ਸੋ ਮੈਂ ਆਪਣੇ ਮੇਰਾ ਕੰਮ ਹੀ ਆ ਮੇਰੀ ਲਾਈਫ ਲਾਈਨ ਆ ਹੁਣ ਅਤੇ ਫਾਦਰ ਸਾਹਿਬ ਨੂੰ ਟਾਈਮ ਥੋੜ੍ਹਾ ਜਿਹਾ ਘੱਟ ਦੇ ਹੋਇਆ ਐਲਬਮ ਦੇ ਦਿਨਾਂ ਦੇ ਵਿੱਚ ਉਹ ਹੁਣ ਉਹਨਾਂ ਨਾਲ ਮੈਂ ਮੇਕ ਸ਼ੋਰ ਕਰਦਾ ਕਿ ਡਿਨਰ ਵੀ ਉਹਨਾਂ ਨਾਲ ਕਰਦਾ ਵਾਕ ਵੀ ਉਹਨਾਂ ਨਾਲ ਕਰਦਾ ਗੇੜੀ ਵੀ ਉਹਨਾਂ ਨਾਲ ਲਾ ਕੇ ਆਉਣਾ ਸੋ ਉਹ ਮੈਂ ਜਿੰਨਾ ਜਿੰਨਾ ਮਿਸ ਹੋਇਆ ਸੀ ਉਹ ਸਾਰਾ ਕਵਰ ਕਰਦਾ ਗੇੜੀ ਤੋਂ ਬਾਈ ਮੈਨੂੰ ਯਾਦ ਆਇਆ ਗਾਣੇ ਦੀ ਇੰਟਰੋ ਦੇ ਵਿੱਚ ਤੁਸੀਂ ਪਲੇਨ ਬਗਾਟੀਆਂ ਹੈ ਨਾ ਮਤਲਬ ਫਰਾਰੀਆਂ ਦੀ ਗੱਲ ਕੀਤੀ ਆ ਹਰ ਪਾਸੇ ਮਤਲਬ ਮਾਹੌਲ ਬਣਿਆ ਪਿਆ ਪਰ ਰੀਅਲ ਲਾਈਫ ਦੇ ਵਿੱਚ ਜਦੋਂ ਆਰਟਿਸਟ ਨਹੀਂ ਸੀ ਉਸ ਤੋਂ ਪਹਿਲਾਂ ਗੇੜੀ ਲਾਉਣ ਦਾ ਮਜ਼ਾ ਬਾਈਕ 'ਤੇ ਆਉਂਦਾ ਸੀ ਗੱਡੀ 'ਤੇ ਆਉਂਦਾ ਸੀ ਜਾਂ ਟਰੈਕਟਰ 'ਤੇ ਆਉਂਦਾ ਸੀ ਮੈਨੂੰ ਯਾਰ ਬੁਲਟ ਘੈਂਟ ਲੱਗਦਾ ਸੀ ਆਪ ਮੈਂ ਘੱਟ ਚਲਾਇਆ
टू बी ऑनेस्ट, पर पिछे बह के यार बेलियां ने उन्होंने पता फिर बुलट का खड़का है ना वो स्वाद ही वो साउंड चा वो तो मैंने स्वाद आता गेड़ी लाने का। चंडीगढ़ से फिर यार कहते भी हैलमेट पानी जरूरी है, फिर उस आवाज ही मर गया, फिर मैं गड्डी ले ली, फिर बस इतना ही मतलब पिछे पिछे बहुत ही नहीं कि अगे बैठे बंद ठंड ज्यादा लग रही यार मैं हैलमेट में माहौल ही खराब, हालांकि सेफ्टी लिए पानी चाहिए अपन सारे जरूरी है, पर नहीं होंगे मुंडे खुंडे च मुंडे खुंडे में जो आप होंगे तो सोच थोड़ी जी बागी होंगी है भी यार थोड़ा होंगे असल च होंगे उमी भाई सारे गाने जो टाइटल्स होंगे थोड़े कोई भी गाना अज तक मैं थोड़ा आंदा देखा वह मैं इदा लगता कि टाइटल के बारे बहुत ज़्यादा सोचा गया। सो ऑलबम के मतलब इन्ने गाने सो ये टाइटल्स से कि डिस्कशन हुई सारे गाने की बहुत ज़्यादा डिस्कशन हुई। अब मैं थोड़ा ऑन कैमरा कहना परमीश वर्मा भाई दिलप्रीत ढिल्लों साडा भरा देसी क्रू नरेंद्र बाठ भाई जिगर साडी बॉम्बीट्स की टीम सारी एकविंदर उत्थे इंग्लैंड जग्गा भाई जेड़ा जेड़ा वीर सुख संघेड़ा बई होर जेड़े जेड़े बई सानू मिले जेड़े जेड़े सानू उत्थे विज डायरेक्टर विज के बहुत कैंट काम करता बई डायरेक्टर ओ बई असी हरेक बंदा एक बंदा नहीं छड़िया जी तो मैं सलाह ना लई होवे सलाह लै लै के मैं तपाता एंड च सबनों दुखी करता। परमीश मैनू एंड दे विच बई एक दिन कह रहे सी कहिंदा यार बई कहिंदा करती उही गल आलबम तो शुरू होया से आलबम भी नाम रखता दो दो घंटे रोज़ लाने होंगे भी कि टाइटल रखी है। सो मैं उस चीज़ में लैके सीगा तो बड़ी सलाह हुई फिर आलबम वही रख लिया जो एंड सोचा जी। और भाई बंबीहा बोले ने सारे रिकॉर्ड्स तोड़े आ सारियां नूं पता दसण दी लोड़ नहीं उहदे बारे ना। सो जदों मतलब ओ गाणा एक अपनी अलग क्लास जिहड़ी उहने डिफाइन कीती आ उस तों बाद वी तुसीं दस्सिया सीगा कि एक इंटरव्यू दे विच कि सिद्धू भाई नाल होर वी अगे प्रोजेक्ट्स प्लान हो रहे आ जदों एल्बम दा तुसीं मतलब उहनां नाल डिस्कस कीता वी भाई मेरी कोई एक इदां दी एल्बम मैं प्लान कर रहा उहनां दा की रिएक्शन सीगा उस चीज़ ते। ਵਧੀਆ ਸੀ ਮੈਨੂੰ ਸਿੱਧੂ ਹੁਣਾਂ ਨੇ ਵੀ ਇਨਫੈਕਟ ਕਿਹਾ ਕਿ ਆਲਬਮ ਟਾਈਟਲ ਘੈਂਟ ਮੈਂ ਇੱਕ ਦੋ ਟਾਈਟਲ ਹੋਰ ਕਹੇ ਉਹ ਕਹਿੰਦਾ ਨਹੀਂ ਮੈਨੂੰ ਯਾਰ ਆਲਬਮ ਵੀ ਬਾਈ ਵਧੀਆ ਲੱਗਦਾ। ਸੋ ਸਿੱਧੂ ਉਹਨਾਂ ਦੀ ਵੀ ਇੱਕ ਸਪੈਸ਼ਲਿਟੀ ਆ ਮੌਕੇ ਦੇ ਆਰਟਿਸਟ ਨੇ ਪੂਰੇ ਐਕਟਿਵ ਨੇ ਉਹਨਾਂ ਦੇ ਗਾਣੇ ਦੇਖੋ ਚੱਲਦੇ ਆ ਸੋ ਹਰ ਇੱਕ ਦੀ ਸਲਾਹ ਲੈਣੀ ਚਾਹੀਦੀ ਆ ਭਰਾਵਾਂ ਵਾਲਾ ਸਾਡਾ ਪਿਆਰ ਹੈ ਸੋ ਵੈਸੀ ਸਲਾਹ ਲੈਣੀ ਬਣਦੀ ਸੀ ਅਤੇ ਟਾਈਟਲ ਉਹਨਾਂ ਨੇ ਮੈਨੂੰ ਆਲਬਮ ਵੀ ਜ਼ਿਆਦਾ ਮੈਨੂੰ ਲੱਗਦਾ ਕੀਤਾ ਸੀਗਾ ਕਿ ਆਪਾਂ ਇਹ ਰੱਖਦੇ ਹਾਂ। अच्छा भाजी लिरिक्स की जो गल करिए बहुत गिणवे चुनवे आर्टिस्टों को लिरिक्स दें है ना वो पिछले कितना कि यही होंगे भी जिदा तुम अपनी क्लास मेनटेन की हुई है थोड़ू भी यही होंगे कि मेरे गाने की क्लास मेनटेन रहे है ना नवे आर्टिस्टों किन्ने गाने प्लैन कर रहे हो इन दिनों नहीं मैं ऐस सच कद इदा नहीं क्लास का सोचता मैं वैसे ही मैं हों कि मैं आपदे आप को बहुत ज़्यादा टॉप राइटर नहीं समझता क्योंकि एक टाइम हों जो समय ना कलम भिट रही है सो एक ह्यूमन नेचर हों जब तुम थोड़े सैल्फिश होंगे फिर अच्छा गाना बन गया तो मैं गाँव बट दैट्स इट इन्नी कि ये स्टोरी है। पर जिदा हम दिलजीत बई से जट फैर करता उन्होंने गाया तो मेरे गोने आने वाला नाम अगे आया सो एक मेरे मन च भी सगा कि दिलजीत बई लिए जरूर जो बई न वधिया लगू लिखा बई हूँ कहें भी आप भी अमृत बई आप एल्बम च गाना करना मैं वाई नॉट फिर वो गाँव जो मैं करना से बॉन टू शाइन मेरी वोकल से रेडी से शूट करना से अभी तो फिर भाजी लिए दिता क्योंकि मैंने ये सी कि भाजी का एक ना मेरे दिल से वो आ के यार मेरा नाम उन्होंने जुड़िया अमृत नू अमृत मान जे अज अमृतपाल सिंह अमृत मान बनया तो उस गाने की एक बहुत योगदान रहा सो मैं भुल नहीं सकता। सो उतों जिन्ना जिन्ना मेरा प्यार आ क्लास की कोई गल नहीं जोड़ा मैं इंसान घंट लगे मैं होंगे यार तू चक मेरा भीर तेन जोड़ा भी गाँव वधिया लगता मैं काम करना जोड़ा मैं बंदा वधिया लगता जोड़ा बंदा वरतन वाला बंदा जोड़ा बंदा वर्तन वाले भी दो तरह के होंगे ना वो वर्तन वाला नहीं मतलब मिल वर्तन वाला तो उत्थे हुण जिगर होना नाल मैं कलैबरेट किया जिगर होना का दूजा तीजा गाना ही सी कैरियर का सो मैं कदे कदे नहीं सोचा नवा पुराना नवे ने आके ही पुराने की थान लेनी है क्या बात तो पुराने ने एक दिन जाना ही है असी अज जे मैं कैमरे मूहे बह के इंटरव्यू दे रहे हैं एक टाइम आना मेरा भी गाना किसी नहीं वधिया लगना बस साडी कोशिश ये है कि टाइम छेती ना आए करना वाहगुरू नहीं है सो दैट्स इट जी। और भाई जब तुम लिरिसिस्ट होने हो थोड़ा टेंशन नहीं होंगी भी मैं कॉन्टेंट की करना अगर क्योंकि तुम्हें पता होंगे भी मैं अपने अंदरों कुछ ना कुछ कट ही लेना पर भाई मैं एक क्वेश्चन पूछना चाहता थोनू मान लो जो तुम लिरिसिस्ट ना होंगे मान लो जस्ट इन केस पंजाबी इंडस्ट्री के किड़े एक दो लिरिसिस्ट ऐसे आ जिन्हों का तुम गाना रिक्वेस्ट करते नरेंद्र बाठ रिक्वेस्ट नहीं करनी उन्होंने तो प्यार ही इन्ना फिर मैं तो रख लेने से सारे एक बई मैंने कहता भी बई थोड़ी टोन से मेरे गाने वधिया लगने से मतलब अमृत मान ने सारा मैटर ही मैं लगता नरेंद्र बाठ बई होना गाना अच्छा अमृत भाई ऑलबम के 6 गाने देसी क्रू वाले ने किए तो मैं इदा लगता कि तेरे फ्लैट जिदा लागे लागे कि ना कि रीज़न ये तो नहीं भी सौखा पैंता आना जाना नहीं घर नेड़े नेड़े भी ने पर
काम उन्होंने मैं वधिया भी लगता सब तो वधिया इंसान मैं बहुत वधिया लगते उन्होंने गाने तो होने ही एल्बम दे विच ते भाई तुहानू नहीं लगता जे फ्लैट लागे लगे तो उन्होंने बुला ही लेना चाहिए सी इंटरव्यू दे विच थोनू की लगता भी टीवी वाले कल सारे सरप्राइज तुसी दे सकदे असीं नहीं दे सकदे क्या बात है मतलब सरप्राइज की सरप्राइज की है वेट तो करो बुलाने करते हैं कुछ माहौल गरमाया जाऊगा क्या बात क्या बात है सरकार ऐडा वड्डा चमत्कार लो जी देसी गिरी वाले पहुंच गए भाई सत श्रीकाल दोनों सत्ता भाजी गोल्डी भाजी बहुत बहुत मुबारक वाले एल्बम दी थैंक यू क्या बात है भाई बड़ा फॉर्मल जे थैंक यू क्या तुम सारे गाने करांगे या कोई फिल्म भी आंदी है किसी म्यूजिक डायरेक्टर नूं ते सारे गाने असीं करांगे ऑलबम दे 6 गाने कीते बाकी भाई ने कितों होर उंगरे सत्य भाई ने तुहाडे नाल कितें अंदर खाते गल नहीं कीती कदी यार सारे गाने आपां करदे हां ना असीं डिस्कस करके करते होंगे सारे जेडे जेडे गाने जिवें साडे शहर असीं उस हिसाब नाल करेंगे है ना तो भी तुहानूं लगे भी हाँ ये गाने यार थोड़े ही बनते हैं है ना तो बाकी पीर भाई जिवें जिवें साहब हुंदे सी ओह भी डिस्कस बहुत करिया जी दब के डिस्कस होया साडे च ते गोल्डी जी ते सत्ता जी जिहड़ी टाइटल बारे डिस्कस होई ना ਬਾਈ ਹੁਣਾਂ ਦੀ ਖੁਦ ਹੀ ਕੋਸ਼ਿਸ਼ ਹੁੰਦੀ ਹੈ ਕਿ ਐਲਬਮ ਦੇ ਵਿੱਚ ਕੋਈ ਗਾਣਾ ਬਾਈ ਵੀ ਵਰਾਇਟੀ ਹੋ ਜਾਵੇ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਤੁਸੀਂ ਜੇ ਕੋਈ ਹੋਰ ਵੀ ਮਿਊਜ਼ਿਕ ਪ੍ਰੋਡਿਊਸਰ ਨੇ ਜਿਵੇਂ ਅਕਵਿੰਦਰ ਬਾਈ ਹੁਣੀ ਜਾਂ ਜੂਸ ਨੇ ਵੀ ਕਦੇ ਸੱਚ ਇੱਧਰੋਂ ਕੋਈ ਪ੍ਰੋਬਲਮ ਆਈ ਨਹੀਂ ਤਾਂ ਹੀ ਕਿਉਂਕਿ ਦੇਸੀ ਕਰੂ ਇੰਨੇ ਟਾਈਮ ਤੋਂ ਸਮੇਂ ਤੋਂ ਰੂਲ ਕਰ ਰਹੇ ਨੇ ਐਂਡ ਵਧੀਆ ਵਧੀਆ ਮਿਊਜ਼ਿਕ ਦੇ ਰਹੇ ਨੇ ਕੁਝ ਮਨ ਸਾਫ਼ ਨੇ ਕਦੇ ਕਦੇ ਕਿਸੇ ਬਾਰੇ ਨੈਗੇਟਿਵਿਟੀ ਜਾਂ ਕਦੇ ਕਿਸੇ ਬਾਰੇ ਐਂ ਨਹੀਂ ਸੋਚਿਆ ਕਿ ਸਾਡਾ ਗਾਣਾ ਆਉਣਾ ਚਾਹੀਦਾ ਜੀ ਵੀਰੇ ਆਪਾਂ ਕਰੀਏ ਗਾਣਾ ਬੜਾ ਕੂਲ ਜਿਹਾ ਮਾਹੌਲ ਹੁੰਦਾ ਕਿਉਂਕਿ ਅਸੀਂ ਭਰਾਵਾਂ ਵਾਂਗੂ ਕੰਮ ਕਰਦੇ ਹਾਂ ਆਰਟਿਸਟਾਂ ਵਾਂਗੂ ਨਹੀਂ ਅੱਛਾ ਭਾਈ ਟਾਈਟਲ ਦੀ ਗੱਲ ਹੋਈ ਹੋਣੀ ਵੀ ਜਦੋਂ ਟਾਈਟਲ ਇਹਨਾਂ ਦੋਵਾਂ ਨੇ ਸੁਣਿਆ ਸੀ ਅੰਮ੍ਰਿਤ ਭਾਜੀ ਇਹਨਾਂ ਦੋਵਾਂ ਦੇ ਕੀ ਰਿਐਕਸ਼ਨ ਸੀਗੇ ਆਲਬਮ ਟਾਈਟਲ ਤੇ ਰਿਐਕਸ਼ਨ ਤਾਂ ਵਧੀਆ ਸੀ ਉਦੋਂ ਬਾਅਦ ਜਾਨੀ ਜੋ ਮੈਂ ਸਲਾਹਾਂ ਲਈ ਜਾਂਦਾ ਇਹਨਾਂ ਤੋਂ ਘੱਟੋ ਘੱਟ 2 ਮਹੀਨੇ ਤੇ ਇਹਨਾਂ ਨੂੰ ਮੈਂ ਰੱਜ ਕੇ ਬੋਰ ਕਰਿਆ ਤੇ ਖੰਜਲ ਕਰਿਆ ਵੀ ਮੇਰੀ ਯਾਰ ਆਲਬਮ ਤਾਂ ਚਲੋ ਆਪਣੇ ਕੋਲੇ ਹੈ ਹੀ ਹੈ ਟਾਈਟਲ ਵੀ ਐਡੂ ਬਿਨਾਂ ਵੀ ਕੋਈ ਸੋਚੋ ਕੋਈ ਘੈਂਟ ਜਿਹਾ ਟਾਈਟਲ ਹੋਵੇ ਉਹ ਕਰਦੇ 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 ਇਹਨਾਂ 'ਚ ਟਾਈਟਲ ਹੋ ਹੀ ਰੱਖਿਆ ਜੋ ਮੇਰੇ ਦਿਮਾਗ 'ਚ ਸੀ ਸੋ ਕੁੱਲ ਮਿਲਾ ਕੇ ਅੰਦਰੋਂ ਮੇਰੇ ਤੇ ਬਹੁਤ ਔਖੇ ਨੇ ਆ ਗਏ ਇੰਟਰਵਿਊ ਕਰਨ ਲਈ ਉਹਨਾਂ ਕੋਈ ਵਾਲੀ ਕੋਈ ਨਹੀਂ ਪਰ ਇਹ ਸਟੋਰੀ ਹੈ ਜੀ ਕ੍ਰੀਏਟਿਵਲੀ ਹੁੰਦਾ ਹੁੰਦਾ ਡੈਡੀਕੇਸ਼ਨ ਨਾਲ ਹੁੰਦਾ ਹੁੰਦਾ ਉਸ ਟਾਈਮ ਗੋਲਡੀ ਭਾਈ ਤੁਹਾਡਾ ਕਿੰਨਾ ਸਾਥ ਦਿੰਦੇ ਆ ਪੂਰਾ ਸਾਥ ਹੁੰਦਾ ਸਾਰਾ ਕੁਛ ਮਤਲਬ ਇਕੱਠੇ ਬਹਿ ਕੇ ਦੇਖੋ ਮਤਲਬ ਕਿ ਜਦੋਂ ਵੀਰੇ ਵਾਲੇ ਗਾਣੇ ਬਣੇ ਸਾਰੇ ਇਕੱਠੇ ਬੈਠੇ ਸੀ ਅੱਛਾ ਅੰਮ੍ਰਿਤ ਭਾਜੀ ਕੀ ਇਹ ਗੱਲ ਸੱਚ ਹੈ ਵੀ ਜਿੱਦਾਂ ਸੱਤਿਆ ਭਾਈ ਦੀ ਹਾਈਟ ਬਹੁਤ ਜ਼ਿਆਦਾ ਹੈ ਤੇ ਇਹਨਾਂ ਦੀ ਰੱਬ ਨਾਲ ਸਿੱਧੀ ਗੱਲਬਾਤ ਆ ਤੇ ਇਹਨਾਂ ਨੇ ਰੱਬ ਨੂੰ ਪੁੱਛਿਆ ਸੀ ਐਲਬਮ ਦਾ ਰਿਸਪੌਂਸ ਕਿੱਦਾਂ ਦਾ ਰਹੇਗਾ ਤੇ ਉਸ ਤੋਂ ਬਾਅਦ ਤੁਸੀਂ ਐਲਬਮ ਲਾਂਚ ਕਰਨ ਲੱਗੇ ਇਹਨਾਂ ਨੂੰ ਮਾਰੇ ਸਭ ਪਤਾ ਹੁੰਦਾ ਇਹਨਾਂ ਨੂੰ ਸਭ ਹੀ ਪਤਾ ਹੁੰਦਾ ਇੰਡਸਟਰੀ 'ਚ ਕਿਹਾ ਤਾਂ ਹੈ ਵੀ 126-127 ਗਾਣੇ ਆ ਜਿਹੜੇ ਆ ਰਹੇ ਆ ਦੇਸੀ ਗਰੂ ਦੇ ਸੋ ਹੁਣ ਤੱਕ ਪਿਛਲੇ 8-10 ਸਾਲ ਤੋਂ ਮੈਟਰ ਦੀ ਇੰਨੀ ਕੁ ਬਾਬੇ ਦੀ ਕਿਰਪਾ ਨਾਲ ਦੋਨੇ ਭਰਾਵਾਂ ਨੂੰ ਜਦੋਂ ਤੁਸੀਂ ਗੋਲਡੀ ਬਾਈ ਦੀ ਗੱਲ ਕੀਤੀ ਆ ਗਾਣਾ ਬਣਾ ਕੇ ਅਸੀਂ ਬਾਈ ਨੂੰ ਸੁਣਾਉਂਦੇ ਸੀ ਮੈਂ ਬਾਈ ਵੀ ਕੋਈ ਚੇਂਜਸ ਆ ਨਾ ਕੋਈ ਕਿੱਦਾਂ ਕਿਉਂਕਿ ਕਈ ਵਾਰੀ ਕਿਸੇ ਕੋਲ ਕੁਆਲਿਟੀ ਹੁੰਦੀ ਆ ਕਿ ਉਹ ਜਦੋਂ ਗਾਣਾ ਸੁਣ ਕੇ ਦੱਸ ਦਿੰਦਾ ਕਿ ਯਾਰ ਇੱਥੇ ਗਾਣਾ ਠੰਡਾ ਆ ਗਿਆ ਇੱਥੇ ਲੂਜ਼ ਹੋ ਰਹੀ ਹੈ ਗ੍ਰਿਪ ਸੋ ਮੈਨੂੰ ਲੱਗਦਾ ਕਿ ਐਕਸਪੀਰੀਅੰਸ ਵੀ ਇਹਨਾਂ ਦਾ ਭਰਾਵਾਂ ਦਾ ਕੰਮ ਆਇਆ ਕਿਉਂਕਿ ਮੈਥੋਂ ਤਾਂ ਬਹੁਤ ਪਹਿਲਾਂ ਦੇ ਨੇ ਇੰਡਸਟਰੀ ਦੇ ਵਿੱਚ ਐਂਡ ਤਾਂ ਹੀ ਕੰਮ ਕਰਨ ਦਾ ਵੀ ਮਜ਼ਾ ਆਇਆ ਜੀ ਔਰ ਗੋਲਡੀ ਭਾਜੀ ਮਤਲਬ ਕਿਹੜਾ ਗਾਣਾ ਐਲਬਮ ਦਾ ਕੋਈ ਐਸਾ ਸੀਗਾ ਜਿਹਦੇ ਵਿੱਚ ਜਿੱਦਾਂ ਕਹਿੰਦੇ ਨਾ ਵੀ ਪੰਜਾਬੀ 'ਚ ਕਾਂ ਫਸ ਜਾਂਦਾ ਹੈ ਨਾ ਜਾਂ ਕੋਈ ਗਾਣੇ ਦੀ ਕੋਈ ਬੀਟ ਫਸ ਗਈ ਹੋਵੇ ਜਾਂ ਕਿਸੇ ਗਾਣੇ ਦੇ ਲਿਰਿਕਸ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਲੱਗਿਆ ਹੋਵੇ ਨਹੀਂ ਆਹ ਨਹੀਂ ਇੱਦਾਂ ਹੋਣਾ ਚਾਹੀਦਾ ਵੈਸੇ ਤਾਂ ਮਾਨ ਸਾਹਿਬ ਕੋਲ ਪੂਰਾ ਮਤਲਬ ਪੂਰਾ ਮਾਹੌਲ ਹੈਗਾ ਆ ਲਿਰਿਕਸ ਅਮਰਦੀਪ ਦੇ ਜਿਹੜੇ ਮਤਲਬ ਵੀ ਬਹੁਤ ਜ਼ਿਆਦਾ ਟੈਲੈਂਟਡ ਨੇ ਇੱਕ ਤਾਂ ਮਤਲਬ ਉੱਥੇ ਜਦੋਂ ਗਾਣਾ ਮਤਲਬ ਤੁਸੀਂ ਇੱਕ ਵਾਰ ਬਹਿ ਗਏ ਤਾਂ ਗਾਣਾ ਬਣ ਗਈ ਮਤਲਬ ਅਸੀਂ ਮਤਲਬ ਉੱਠਦੇ ਸੀਗੇ ਹੈ ਨਾ ਅਤੇ ਉੱਥੇ ਸਟੂਡੀਓ ਦਾ ਮਾਹੌਲ ਇੰਨਾ ਵਧੀਆ ਹੁੰਦਾ ਸ਼ਾਮ ਨੂੰ ਮਾਰੇ ਵਧੀਆ ਹੁੰਦਾ ਜਿਵੇਂ ਮਾਹੌਲ ਮਿਊਜ਼ਿਕ ਇੱਕ ਵਾਰ ਸ਼ੁਰੂ ਕਰ ਲਿਆ ਗਾਣਾ ਜਿਹੜਾ ਫਿਰ ਪੂਰਾ ਕਰਕੇ ਅਸੀਂ ਉੱਠਦੇ ਸੀਗੇ ਜੀ ਔਰ ਭਾਈ ਐਲਬਮ ਦੇ 6 ਗਾਣੇ ਤੁਹਾਡਾ 6 ਗਾਣਿਆਂ ਦੇ ਵਿੱਚੋਂ ਸਭ ਤੋਂ ਬੈਸਟ ਫੇਵਰੇਟ ਕਿਹੜਾ ਗਾਣਾ ਮਤਲਬ ਜਿੰਨੀਆਂ ਵੀ ਬੀਟਸ ਹੈਗੀਆਂ ਨੇ ਓਬਵੀਅਸਲੀ ਮਤਲਬ ਹਜੇ ਆਪਾਂ ਟਾਈਟਲਸ ਨਹੀਂ ਦੱਸ ਸਕਦੇ ਪਰ ਕੋਈ ਇੱਕ ਗਾਣਾ ਐਸਾ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਮੇਰਾ ਫੇਵਰੇਟ ਆ
ਮਾਹੌਲ ਬਣਦਾ ਹੁੰਦਾ ਤੁਹਾਡੇ ਤਿੰਨਾਂ ਵਿੱਚੋਂ ਕਿਹੜਾ ਐਸਾ ਜਿਹੜਾ ਸਭ ਤੋਂ ਜ਼ਿਆਦਾ ਸੁਸਤੀ ਪਾਉਂਦਾ? ਤੇ ਭਾਜੀ ਕਿਹੜਾ ਐਸਾ ਹੈ ਜਿਹੜਾ ਮਤਲਬ ਜਿਹਨੂੰ ਬਾਰ ਬਾਰ ਮਾਹੌਲ ਚਾਹੀਦਾ ਹੁੰਦਾ? ਜਿੱਦਾਂ ਮੈਨੂੰ ਲੱਗਦਾ ਸੱਤਾ ਭਾਜੀ ਬਹੁਤ ਸ਼ਾਂਤ ਜਿਹੇ ਆ, ਗੋਲਡੀ ਭਾਜੀ ਤੇ ਅੰਮ੍ਰਿਤ ਭਾਜੀ, ਤੂੰ ਤੁਹਾਡੇ ਦੋਵਾਂ ਵਿੱਚ ਅਕਸਰ ਇਹ ਹੁੰਦਾ ਨਾ ਯਾਰ ਮਾਹੌਲ ਨਹੀਂ ਬਣ ਰਿਹਾ ਗਾਣੇ ਦਾ, ਏਦਾਂ ਹੁੰਦਾ? ਪਹਿਲੀ ਵਾਰੀ ਦੇਸੀ ਕਰੋ ਕੋ ਆਪਣਾ ਕੋਈ ਰੋਮਾਂਟਿਕ ਗਾਣਾ ਲੈ ਕੇ ਗਏ ਸੀ ਤੇ ਇਹਨਾਂ ਨੇ ਪਾਣੀ ਨਾਲ ਆਪਣੇ ਮੂੰਹ ਤੇ ਚਿੱਟੇ ਮਾਰੇ ਸੀ? ਐਲਬਮ ਪਲਾਨ ਹੋਈ ਸੀ ਮੇਰੀ ਪਹਿਲੇ ਗਾਣੇ ਆਉਣ ਤੋਂ ਵੀ ਪਹਿਲਾਂ ਦੇਸੀ ਗਰੂ ਨਾਲ, ਕਿਸੇ ਵਜ੍ਹਾ ਨਾਲ ਫਿਰ ਸਿੰਗਲ ਟਰੈਕ ਆਇਆ ਮੇਰਾ। ਮਤਲਬ ਬਾਈ ਹੋਣਾ ਨੂੰ ਆਇਆ ਤਾਂ ਨੀ ਸੀਗਾ ਵੀ ਆਪਾਂ ਰੋਮਾਂਟਿਕ ਗਾਣਾ ਕਰਾਂਗੇ, ਆਕੜ ਗਾਣਾ ਮੇਰਾ ਪਹਿਲਾਂ ਕਰਿਆ ਸੀ ਰੋਮਾਂਟਿਕ, ਪਰ ਉਹਨੂੰ ਲੈ ਕੇ ਮੈਨੂੰ ਲੱਗਦਾ ਆਪਾਂ ਸ਼ੋਰ ਹੀ ਸੀ ਸਾਰੇ ਵੀ ਵਧੀਆ ਹੋਊਗਾ। ਨਹੀਂ ਇਹੋ ਜਿਹੀ ਗੱਲ ਨਹੀਂ, ਉਹ ਸਮਝ ਮੈਨੂੰ ਡਰ ਹੁੰਦਾ ਜ਼ਿਆਦਾ ਕਿ ਯਾਰ ਬਾਈ ਹੋਣਾ ਨੇ ਤਾਂ ਆਪਣੀ ਰਿਸਪੋਂਸੀਬਿਲਟੀ ਸਾਂਭ ਲੈਣੀ ਹੈ, ਬਾਈ ਹੋਣੀ ਤਾਂ ਮਿਊਜ਼ਿਕ ਤਾਂ ਬਣੇ ਜਾਣਾ ਹੈ ਨਾ, ਵਧੀਆ ਕਰ ਲੈਣਾ, ਮਤਲਬ ਕਿ ਮੈਥੋਂ ਗਾ ਬੁਝੂਗਾ। ਗਾਉਣ ਦੀ ਜ਼ਿਆਦਾ ਟੈਨਸ਼ਨ ਸੀ ਮੈਨੂੰ, ਮੈਟਰ ਤਾਂ ਸੁਣ ਕੇ ਮੈਨੂੰ ਲੱਗਦਾ ਠੀਕ ਹੀ ਲੱਗਦਾ ਸੀ, ਪਰ ਗਾਉਣ ਦੀ ਮੈਨੂੰ ਜ਼ਿਆਦਾ ਪਰਸਨਲੀ ਟੈਨਸ਼ਨ ਸੀ ਜੀ। ਔਰ ਭਾਜੀ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਐਜ਼ ਅ ਮਿਊਜ਼ਿਕ ਡਾਇਰੈਕਟਰ ਔਰ ਐਜ਼ ਅ ਸਿੰਗਰ ਪੰਕਚੁਐਲਿਟੀ ਹੋਣੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਕੋਈ ਵੀ ਤੁਸੀਂ ਪ੍ਰੋਜੈਕਟ ਅਨਾਊਂਸ ਵੀ ਕਰਦੇ ਹੋ ਤੇ ਉਹ ਜਿਹੜੀ ਅਨਾਊਂਸਮੈਂਟ ਦੇ ਕਿਹਾ ਹੁੰਦਾ ਵੀ ਇਹ ਗਾਣਾ ਇੰਨੀ ਤਰੀਕ ਨੂੰ ਆਊਗਾ, ਉਹ ਆਵੇ ਤਾਂ ਵਧੀਆ ਲੱਗਦਾ, ਜੇ ਲੇਟ ਹੋ ਜਾਵੇ ਤਾਂ ਮਤਲਬ ਚੱਕਰ ਇਹੀ ਹੁੰਦਾ ਵੀ ਜਾਂ ਤਾਂ ਮਿਊਜ਼ਿਕ ਡਾਇਰੈਕਟਰ ਨੇ ਗਾਣਾ ਲੇਟ ਕਰਤਾ ਜਾਂ ਸਿੰਗਰ ਨੇ ਲਿਖਣ ਨੂੰ ਕਹਿੰਦੇ ਇੱਧਰ ਉੱਧਰ ਕਰਤਾ, ਹੈ ਨਾ। ਸੋ ਤੁਹਾਡੇ ਨਾਲ ਕਦੀ ਇੱਦਾਂ ਹੋਇਆ ਵੀ ਕੋਈ ਪ੍ਰੋਜੈਕਟ ਤੁਸੀਂ ਅਨਾਊਂਸ ਕਰਤਾ ਪਰ ਉਹ ਬਾਅਦ 'ਚ ਲੇਟ ਹੋ ਗਿਆ ਜਾਂ ਮਤਲਬ ਉਸ ਟਾਈਮ 'ਤੇ ਨਹੀਂ ਹੋ ਪਾਇਆ? ਮੇਰੇ ਨਾਲ ਤੁਹਾਡੇ ਨਾਲ ਹਾਂਜੀ ਬਹੁਤ ਹੀ ਦੇਸੀ ਗਰੂ ਦਾ ਇੰਨਾ ਜ਼ਿਆਦਾ ਟਾਈਮ ਚੱਕਦਾ ਨਾ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਮੈਂ ਥੋੜਾ ਜਿਹਾ ਇੱਕ ਮੇਰੇ 'ਚ ਥੋੜੀ ਬੈਡ ਕੁਆਲਿਟੀ ਕਹਿ ਸਕਦਾ ਤੁਸੀਂ ਕਿ ਮੈਂ ਥੋੜਾ ਜਿਹਾ ਆਪਣੀ ਚੀਜ਼ ਨੂੰ ਲੈ ਕੇ ਓਵਰ ਥਿੰਕ ਕਰਦਾ, ਆਪਣੀ ਚੀਜ਼ ਨੂੰ ਲੈ ਕੇ ਜ਼ਿਆਦਾ ਵੀ ਯਾਰ ਥੋੜਾ ਨਹੀਂ ਕਾਫੀ ਕਰਦਾ, ਕਿ ਯਾਰ ਇਹ 'ਚ ਐਂ ਹੋ ਜਾਏ ਇਹ 'ਚ ਐਂ ਹੋ ਜਾਏ, ਪਰ ਸੱਤੇ ਬਾਈ ਦੇ ਗੋਲਡੀ ਬਾਈ ਦੀ ਇੱਕ ਸਿਫਤ ਆ, ਤਾਂ ਕਰਕੇ ਇੰਨੇ ਟਾਈਮ ਤੋਂ ਇਹ ਬੰਦੇ ਅੱਜ ਵੀ ਉਸੇ ਮੁਕਾਮ 'ਤੇ ਨੇ ਜਿੱਥੋਂ ਸ਼ੁਰੂ ਹੋਇਆ ਸੀ, ਕਿ ਯਾਰ ਪਿਆਰ ਕੋਈ ਨਹੀਂ, ਜਿੱਦਾਂ ਭਰਾ ਸਾਡਾ ਕਹਿੰਦਾ ਵੀ ਕੋਈ ਗੱਲ ਨਹੀਂ ਇੱਦਾਂ ਵੀ ਟਰਾਈ ਕਰ ਲੈਂਦੇ ਇੱਦਾਂ ਵੀ ਟਰਾਈ ਕਰ ਲੈਂਦੇ। ਸੋ ਅਸੀਂ 20 ਤੋਂ 25 ਦਿਨ ਆ ਨਾ ਬਾਈ, 20 ਤੋਂ 25 ਦਿਨ ਲਗਾਤਾਰ ਰੋਜ਼ 8-8 ਤੋਂ 9-9 ਘੰਟੇ ਦੀ ਸੈਟਿੰਗ ਦਿੱਤੀ ਐਲਬਮ 'ਤੇ, ਉਹ ਬਾਈ ਉਹਨਾਂ ਨੇ ਹੋਰ ਸਾਰੇ ਆਰਟਿਸਟਾਂ ਨਾਲ ਮੈਨੇਜ ਕੀਤਾ ਵੀ ਇੱਦਾਂ ਕਰਕੇ ਵੀ ਅਮਰ ਬਾਈ ਦੀ ਟੇਪ ਆ ਰਹੀ ਆ, ਵੀ ਆਪਾਂ ਜਿਹੜਾ ਆਪਣਾ ਸਕੈਡਿਊਲ ਆ 2-2 ਵੀਕ 3-3 ਵੀਕ ਅੱਗੇ ਲੈ ਜਾਈਏ, ਸਾਰੇ ਆਰਟਿਸਟ ਵੀ ਭਰਾਵਾਂ ਨੂੰ ਬਹਿ ਕੇ ਇਹਨਾਂ ਨੇ ਦੱਸਿਆ ਵੀ ਅਮਰ ਬਾਈ ਦੀ ਐਲਬਮ ਸਪੈਸ਼ਲੀ 20 ਤੋਂ 25 ਦਿਨ ਵਰਕਿੰਗ ਮਿਊਜ਼ਿਕ ਪ੍ਰੋਡਿਊਸਰਸ ਲਈ ਜੋ ਕਿ ਬਹੁਤ ਜ਼ਿਆਦਾ ਐਕਟਿਵਲੀ ਇੰਡਸਟਰੀ 'ਚ ਕੰਮ ਕਰ ਰਹੇ ਨੇ, ਉਹਨਾਂ ਲਈ ਲਗਾਤਾਰ ਕੱਢਣੇ ਬਹੁਤ ਔਖੇ ਹੁੰਦੇ ਆ, ਪਰ ਆਪਣੇ ਕੰਮ ਲਈ ਸ਼ਾਇਦ ਬਾਈ ਹੁਣੀ ਲੋਇਲੀ ਇੰਨੇ ਨੇ ਤਾਂ ਹੀ ਗੁਰੂ ਮਹਾਰਾਜ ਇਹਨਾਂ ਦੀ ਬੈਠਣੀ ਲੱਗਣ ਦਿੰਦਾ ਜੀ। ਔਰ ਗੋਲਡੀ ਭਾਜੀ ਐਲਬਮ ਦੇ ਗਾਣਿਆਂ ਦੇ ਵਿੱਚ ਫੀਚਰਿੰਗ ਕਿਸ ਕਿਸ ਗਾਣੇ ਦੇ ਵਿੱਚ ਆ? ਉਹ ਸਰਪ੍ਰਾਈਜ਼ ਦਾ ਤੁਹਾਨੂੰ ਬਸ ਉਹ ਐਕਟਿੰਗ ਸਤਪਾਲ ਦੀ ਨਿਕਲ ਗਿਆ, ਉਹ ਵੀ ਥੋੜਾ ਟਾਈਮ ਤੁਸੀਂ ਵੇਖ ਲੈ ਟਾਈਮ ਤਾਂ ਲਵਾੜਾ ਨਹੀਂ ਮੜਾ ਜਾ ਮੈਂ ਤਾਂ ਸਾਰੇ ਹੀ ਦੱਸਦਾ ਭਾਈ। ਕੀ ਇਹ ਸੱਚ ਹੈ ਕਿ ਸੱਤੇ ਭਾਈ ਨੇ ਐਕਟਿੰਗ ਕਲਾਸਾਂ ਲੈਣੀਆਂ ਸ਼ੁਰੂ ਕਰਤੀਆਂ? ਨਾ ਕੋਈ ਗਰਾਰੀ ਫਸੀ ਹੋਵੇ ਜਿਹੜੀ ਤੁਹਾਨੂੰ ਮਤਲਬ ਯਾਦ ਹੋਵੇ, ਜਿੱਦਾਂ ਅਮ੍ਰਿਤ ਭਾਈ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਓਵਰ ਥਿੰਕ ਕਰਦਾ, ਕੋਈ ਇੱਕ ਗਰਾਰੀ ਜਿਹੜੀ ਯਾਦ ਹੋਵੇ? ਸਰਕਾਰ ਨੇ ਦੀਵਾਲੀ ਦੇ ਬੰਬ ਚਲਾਉਣ ਤੋਂ ਮਨਾ ਕੀਤਾ ਸੀ, ਇਸ ਕਰਕੇ ਆਲ ਬੰਬ ਦਾ ਪਲਾਨ ਦੀਵਾਲੀ ਤੋਂ ਬਾਅਦ ਬਣਿਆ? ਕਿੰਨਾ ਜਿਹੜਾ ਮਰਜ਼ੀ ਦੇ ਦੋ ਭਾਜੀ ਵੀਰ ਭਰਾਵਾਂ ਵਾਲੀ ਗੱਲ ਨਹੀਂ
ਅਦਾ ਪਹਿਲੀ ਬਣਾ ਸੀ ਮੈਂ ਅਦਾ ਪਹਿਲੀ ਬਣਾ ਸੀ ਦਿਲਜੀਤ ਭਾਈ ਵਾਲੇ ਗਾਣੇ ਦੇ ਵਿੱਚ ਵੀ ਸੀਗਾ ਲਫੇੜਾ, ਹਨਾ, ਉਸ ਤੋਂ ਪਹਿਲਾਂ ਬੰਬੀਹਾ ਬੋਲੇ ਦੇ ਵਿੱਚ ਵੀ ਲਫੇੜਾ ਸੀਗਾ, ਪਰ ਲਫੇੜਿਆਂ ਦੇ ਮੈਨੂੰ ਏਦਾਂ ਲੱਗਦਾ ਕਿ ਲਫੇੜਿਆਂ ਵਾਲਾ ਜਿਹੜਾ ਉਹ ਬਹਾਰ ਚੱਲ ਰਹੀ ਆ ਉਹਦਾ ਕੀ ਮਾਹੌਲ ਆ? ਮਾਹੌਲ ਵਧੀਆ ਜੀ, ਦੇਖੋ ਫਿਰ ਵੱਜੇ ਕਿ ਨਹੀਂ ਦੋਨੇ ਗਾਣੇ ਲਿਫੜੇ, ਉਹ ਕਿਹਾ ਸੀ ਵੱਜੇ ਨਹੀਂ, ਫਿਰ ਕੋਈ ਸੋਚ ਕੇ ਕਿਹਾ ਸੀ ਮਹਾਰਾਜ। ਇੱਕ ਇਸ ਐਲਬਮ 'ਚ ਵੀ ਇੱਕ ਗਾਣੇ ਦੇ ਵਿੱਚ ਟਾਈਟਲ ਨਹੀਂ ਰਿਵੀਲ ਕਰ ਸਕਦੇ, ਉੱਥੇ ਵੀ ਲਫੇੜੇ ਦਾ ਜ਼ਿਕਰ ਹੈਗਾ, ਸੋ ਲਫੇੜਿਆਂ ਨਾਲ ਪਿਆਰ ਹੈ। ਕੋਈ ਬੰਦਾ ਫੈਂਟਿਆ ਹੋਵੇ ਗੱਲਾਂ ਕੈਮਰੇ ਤੇ ਦੱਸੀਆਂ ਲੋਕਾਂ ਨੇ, ਯਾਰ ਬੜੇ ਫੁਕਰੇ ਨੇ, ਹੁਣ ਕਾਲਜ ਕੁਲਜ ਲਾਈਫ 'ਚ ਬੰਦਾ ਥੋੜਾ ਬਹੁਤਾ ਹੋ ਜਾਂਦਾ, ਉਦੋਂ ਬਾਅਦ ਇਸ ਫੀਲਡ 'ਚ ਆ ਗਏ ਤਾਂ ਬਾਬੇ ਦੀ ਮਿਹਰ ਰਹੀ ਹੈ, ਕਦੇ ਨਾ ਹੀ ਪਰਮਾਤਮਾ ਅੱਗੇ ਲੋੜ ਪਵੇ, ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ ਮਹਾਰਾਜ। ਬਿਲਕੁਲ ਭਾਈ, ਉੱਦਾਂ ਦੇ ਤੁਸੀਂ ਕਹਿੰਦੇ ਹੋ ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ, ਪਰ ਗਾਣਿਆਂ ਦੇ ਵਿੱਚ ਕਿਤੇ ਨਾ ਕਿਤੇ ਮਾਹੌਲ ਤੁਸੀਂ ਐਨ ਸਿਖਰ 'ਤੇ ਰੱਖਿਆ ਹੁੰਦਾ, ਸੋ ਉਹ ਜਿਹੜੀ ਇੰਸਪੀਰੇਸ਼ਨ ਆ ਉਹ ਕਿੱਥੋਂ ਆਉਂਦੀ ਹੈ ਭਾਜੀ? ਦੇਖੋ ਜਦੋਂ ਤੁਸੀਂ ਛੋਟੇ ਹੁੰਦੇ ਆ ਨਾ, ਜਦੋਂ ਤੁਹਾਨੂੰ ਕੁਛ ਪਤਾ ਨਹੀਂ ਹੁੰਦਾ, ਤੁਹਾਡੇ ਸਬਕੋਨਸ਼ੀਅਸ ਮਾਇੰਡ ਦੇ ਵਿੱਚ ਕੁਛ ਕੁਛ ਚੀਜ਼ਾਂ ਦਿਖਦੀਆਂ ਰਹਿੰਦੀਆਂ, ਜਿਵੇਂ ਤੁਹਾਡਾ ਇੱਕ ਟੇਸਟ ਹੁੰਦਾ। ਜਦੋਂ ਮੈਂ ਛੋਟਾ ਸੀਗਾ ਨਾ, ਤਾਂ ਮੈਂ ਜਦੋਂ ਵਿਆਹ 'ਤੇ ਜਾਣਾ ਤਾਂ ਮੈਂ ਗਾਣਾ ਸੁਣਨਾ ਵੀ ਨਹੀਂ, ਵੀ ਜੱਟ ਦੀ ਪਸੰਦ ਜੱਟ ਨਹੀਂ ਵਿਆਹੀ ਹੈ ਨਾ, ਮੈਨੂੰ ਬੜਾ ਪੰਪ ਅਪ ਕਰਦਾ ਸੀ ਗਾਣਾ, ਫਿਰ ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਜੱਟ ਨੂੰ ਰੋਕੇ ਹੈ ਨਾ, ਅਤੇ ਇੱਦਾਂ ਦੇ ਗਾਣੇ ਮੈਨੂੰ ਬੜੇ ਹੀ ਪੰਪ ਅਪ ਕਰਦੇ ਸੀ, ਕੁਲਵਿੰਦਰ ਢਿੱਲੋਂ ਬਾਈ ਦੇ ਗਾਣੇ ਹੈ ਨਾ, ਰੌਲੇ ਵਾਲੀ ਪੈਲੀ ਕਤਲ ਕਰਾਉਂਦੀ ਜੱਟਾਂ ਦੀ, ਸੋ ਉਹ ਮੈਨੂੰ ਐਜ਼ ਅ ਪਰਸਨ ਐਜ਼ ਐਨ ਆਡੀਅੰਸ ਮੇਰਾ ਉਹ ਟੇਸਟ ਬਣ ਗਿਆ ਸੁਣ ਸੁਣ ਕੇ, ਅਤੇ ਫਿਰ ਮੈਂ ਜਦੋਂ ਲਿਖਿਆ ਵੀ ਤਾਂ ਉੱਦਾਂ ਦਾ ਲਿਖਿਆ, ਮਤਲਬ ਮੈਂ ਵੀ ਤੁਸੀਂ ਕਹਿ ਸਕਦੇ ਹਾਂ ਕਿ ਫੋਲੋ ਕੀਤਾ ਫਿਰ ਲਿਖਿਆ, ਅਤੇ ਇਹ ਮੇਰਾ ਮੈਨੂੰ ਇਹ ਲੱਗਦਾ ਸੀ ਮੇਰੀ ਵੋਕਲ ਟੋਨ 'ਤੇ ਜਿਹੜਾ ਟੇਸਟ ਆ ਨਾ ਬੜਾ ਸੋਹਣਾ ਆਉਂਦਾ, ਹੋਰ ਕੋਈ ਇੱਦਾਂ ਦੀ ਐਸਾ ਕੋਈ ਗੱਲ ਨਹੀਂ ਹੈ, ਮੇਰੀ ਟੋਨ 'ਤੇ ਚੱਕਵਾਂ ਗੀਤ ਸੂਟ ਜ਼ਿਆਦਾ ਕਰਦਾ, ਸੋ ਦੈਟਸ ਵਾਈ ਮੈਂ ਜ਼ਿਆਦਾ ਗਾਣੇ ਉੱਦਾਂ ਦੇ ਕਰਨ ਦੀ ਟਰਾਈ ਕਰਦਾ ਜੀ। ਔਰ ਭਾਜੀ ਇੱਦਾਂ ਜਦੋਂ ਆਪਾਂ ਕੋਈ ਗਾਣਾ ਜਾ ਕੇ ਮਿਊਜ਼ਿਕ ਡਾਇਰੈਕਟਰ ਨੂੰ ਸੁਣਾਉਂਦੇ ਹਾਂ, ਜਦੋਂ ਤੁਸੀਂ ਬਾਈ ਹੁਣਾਂ ਨਾਲ ਕਦੀ ਇੱਦਾਂ ਹੋਇਆ ਵੀ ਕੋਈ ਗਾਣਾ ਜਾ ਕੇ ਡਿਸਕਸ ਕੀਤਾ ਹੋਵੇ ਅਤੇ ਇਹਨਾਂ ਦੋਵਾਂ ਨੇ ਠੰਡਾ ਜਿਹਾ ਰਿਸਪੋਂਸ ਦਿੱਤਾ ਹੋਵੇ? ਬਹੁਤ ਕਿਉਂਕਿ ਦੇਖੋ ਐਜ਼ ਅ ਰਾਈਟਰ ਬੰਦਾ ਜਜ਼ਬਾਤੀ ਹੁੰਦਾ, ਰਾਈਟਰ ਨੂੰ ਇਹ ਲੱਗਦਾ ਹੁੰਦਾ ਵੀ ਹਰ ਇੱਕ ਗਾਣੇ ਉਹਦਾ ਚੰਗਾ ਲੱਗਦਾ ਹੁੰਦਾ ਵੀ ਮੈਂ ਆਹ ਲਿਖ ਲਿਆ ਤਾਂ ਇਹ ਬਸ ਇਹ ਐਂਡੇ ਹੋ ਗਿਆ, ਪਰ ਉਹ ਐਂਡ ਨਹੀਂ ਹੁੰਦਾ ਹੁੰਦਾ। ਜੇ ਮੈਂ ਆਪਦੀ ਉਹ ਚਲਾਈ ਜਾਣੀ ਆ ਹਨਾ, ਤਾਂ ਫਿਰ ਉਹ ਫਿਰ ਟੀਮ ਵਰਕ ਨਹੀਂ ਹੋ ਗਈ, ਫਿਰ ਉਹ ਤਾਂ ਕੰਮ ਹੋ ਗਿਆ, ਹਮੇਸ਼ਾ ਕੰਮ ਉਹ ਘੈਂਟ ਬਣਦਾ ਜਿਹਨੂੰ ਥੋੜਾ ਜਿਹਾ ਮਜ਼ੇ ਨਾਲ ਕੀਤਾ ਜਾਵੇ ਯਾਰ, ਕਿ ਜੀ ਲੱਗੇ ਕੰਮ 'ਚ। ਜੇ ਮੇਰਾ ਵੀ ਜੀ ਨਹੀਂ ਲੱਗ ਰਿਹਾ, ਵੀਰੇ ਉਹਨਾਂ ਦਾ ਮਿਊਜ਼ਿਕ ਬਣਾਉਣ 'ਚ ਨਹੀਂ ਜੀ ਲੱਗ ਰਿਹਾ, ਮਤਲਬ ਸਿਰਫ ਫਾਰਮੈਲਿਟੀ ਜਾਂ ਮੂੰਹ ਮਲਾਜਾ ਪੂਰਾ ਕਰ ਰਹੇ ਹਾਂ, ਤਾਂ ਫਿਰ ਉੱਦਾਂ ਦਾ ਹੀ ਪ੍ਰੋਡਕਟ ਬਣਦਾ ਜੀ। ਸੱਤਾ ਭਾਈ ਕੋਈ ਕੁਛ ਪੁੱਛਦੇ, ਚੁੱਪ ਬੈਠੇ ਵਿਚਾਰੇ ਸਾਈਡ 'ਤੇ, ਇਹਨਾਂ ਨੇ ਵੀ ਦੋ ਅੱਖਰਾਂ 'ਚ ਜਵਾਬ ਦੇਣਾ। ਅੱਛਾ ਸੱਤਾ ਭਾਈ ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਐਲਬਮ 'ਤੇ ਕੰਮ ਕਰ ਰਹੇ ਸੀਗੇ, ਫੇਵਰੇਟ ਟਾਈਮ ਪਾਸ ਉਸ ਟਾਈਮ 'ਤੇ ਕੀ ਹੁੰਦਾ? ਕੰਮ ਤੋਂ ਇਲਾਵਾ, ਹੀਰੋਇਨਾਂ ਦੀਆਂ ਫੋਟੋਆਂ ਜ਼ੂਮ ਕਰਨ ਤੋਂ ਇਲਾਵਾ ਕਿੱਸਾ ਹੋਰ ਅੱਛਾ ਭਾਜੀ, ਤੁਹਾਡੇ ਕੁਛ ਆਸ ਪਾਸ ਵਾਲੇ ਯਾਰਾਂ ਦੀ ਗੱਲ ਕਰਦੇ ਹਾਂ, ਭਾਈ ਇਹ ਦੱਸੋ ਕਿ ਕਿਹੜਾ ਯਾਰ ਆ ਜਿਹੜਾ ਸਭ ਤੋਂ ਜ਼ਿਆਦਾ ਸੁੱਤਾ ਰਹਿੰਦਾ? ਮਾਵੀ ਮਾਵੀ ਭਰਾ। ਤੇ ਭਾਜੀ ਉਹ ਕਿਹੜਾ ਯਾਰ ਹੈ ਜਿਹਨੂੰ ਅਕਸਰ ਤੁਸੀਂ ਅੰਮ੍ਰਿਤ ਭਾਜੀ ਇਹ ਸਲਾਹ ਦਿੰਦੇ ਹੋ ਵੀ ਤੂੰ ਕਲੀਨ ਸ਼ੇਵ ਨਾ ਹੋਇਆ ਕਰ? ਮੈਂ ਸਲਾਹ ਦਿੰਦਾ? ਮੈਂ ਕਿਸੇ ਨੂੰ ਕੀ ਦੇਵਾਂ ਮਹਾਰਾਜ? ਮੈਂ ਉਹ ਕਲੀਨ ਸ਼ੇਵ, ਉਹ ਤੈਨੂੰ ਦੱਸੋ ਕੀ ਹੋਊਗਾ, ਮੈਂ ਕਿਸੇ ਨੂੰ ਕੀ ਸਲਾਹ ਦੇ ਸਕਦਾ, ਮੈਂ ਤਾਂ ਖੁਦ ਨਹੀਂ ਕਲੀਨ ਸ਼ੇਵ ਹੋ ਸਕਦਾ ਯਾਰ। ਅੱਛਾ ਦਿਲਜੀ ਆ ਤੂੰ ਦਿਲਜੀਤ ਭਾਜੀ ਕਹਿ ਗਿਆ, ਦਲਪ੍ਰੀਤ ਭਾਈ ਨੂੰ ਮੈਂ ਕਹਿਣਾ ਹੁੰਦਾ ਵੀ ਦਾੜੀ ਤੇਰੇ ਥੋੜੀ ਥੋੜੀ ਵਧੀਆ ਲੱਗਦੀ ਜੀ। ਗੋਲਡੀ ਭਾਜੀ ਮੈਨੂੰ ਇੱਕ ਗੱਲ ਦੱਸੋ ਕਿ ਕਦੀ ਮਤਲਬ ਜਦੋਂ ਭਾਜੀ ਕਲੀਨ ਸ਼ੇਵ ਸੀਗੇ ਕਦੀ ਭਾਈ ਨੂੰ ਮਿਲੇ? ਨਹੀਂ, ਵਧੀਆ ਰਹੇ ਭਾਈ। ਉਹ ਕਿਹੜਾ ਯਾਰ ਆ ਜਿਹੜਾ ਆਲਵੇਜ਼ ਸਹੇਲੀ ਨਾਲ ਲੱਗਾ ਰਹਿੰਦਾ? ਸਾਡੇ ਤਿੰਨਾਂ ਚੋਂ ਨਹੀਂ, ਤੁਹਾਡੇ ਤਿੰਨਾਂ ਚੋਂ ਵੀ, ਤੁਹਾਡੇ ਦੂਸਰੇ ਯਾਰ ਬਹੁਤ ਨੇ, ਹੁਣ ਅਸੀਂ ਨਾਮ ਲੈ ਤਾਂ ਉਹਨਾਂ ਨੇ ਗੁੱਸਾ ਕਰਨਾ ਯਾਰ, ਗੁੱਸਾ ਬਹੁਤ ਕਰਨਾ,
ਹੁੰਦੇ ਹੀ ਨੇ ਸਾਰੇ ਗਰੁੱਪ ਦੇ ਵਿੱਚ ਦੋ ਚਾਰ ਯਾਰ ਇਦਾਂ ਦੇ ਹੁੰਦੇ ਹੀ ਨੇ ਜੋ ਸਾਡੇ ਤੋਂ ਮਤਲਬ ਤੁਹਾਡੇ ਤਿੰਨਾਂ ਵਿੱਚੋਂ ਸਭ ਤੋਂ ਜ਼ਿਆਦਾ ਗੁੱਸਾ ਕਿਹਨੂੰ ਚੜਦਾ? ਕਦੀ ਭਾਈ ਏਦਾਂ ਹੋਇਆ ਵੀ ਮਤਲਬ ਇੰਟਰਨਲੀ ਗੁੱਸਾ ਚੜਿਆ ਹੋਵੇ ਪਰ ਦੱਸਿਆ ਨਾ ਇੱਕ ਦੂਜੇ ਨੂੰ? ਨਹੀਂ, ਇੱਕ ਦੂਜੇ ਤੇ ਤਾਂ ਕਦੇ ਨੀ ਹੋਇਆ। ਕਿਸੇ ਗੱਲ ਤੇ ਗੁੱਸਾ ਆਵੇ ਉਹ ਇੱਕ ਦੋ ਕਾਮਨ ਫਰੇਜ਼ ਹੁੰਦੇ ਜਿਹੜੇ ਆਪਣੇ ਪੰਜਾਬੀ ਵਰਤਦੇ ਹੀ ਆ, ਰਿਸ਼ਤੇਦਾਰਾਂ ਨੂੰ ਯਾਦ ਕਰ ਲਈਦਾ। ਸੋ ਭਾਈ ਬੈਸਟ ਵਿਸ਼ਿਸ ਤੁਹਾਨੂੰ ਤਿੰਨਾਂ ਨੂੰ ਐਲਬਮ ਦੇ ਲਈ, ਔਰ ਆਲਬਮ ਦੇ ਸਾਰੇ ਗਾਣੇ ਮਤਲਬ ਬਾਕਮਾਲ ਬਣੇ ਹੋਣਗੇ, ਪਰ ਜਿਹੜੇ ਦੇਸੀ ਗਰੀਬ ਨਾਲ ਬਣੇ ਆ ਉਹ ਉਸ ਤੋਂ ਵੀ ਜ਼ਿਆਦਾ ਬਣੇ ਹੋਣਗੇ। ਸੋ ਭਾਈ ਬੈਸਟ ਵਿਸ਼ਿਸ ਤੁਹਾਨੂੰ ਤਿੰਨਾਂ ਨੂੰ ਐਲਬਮ ਦੇ ਲਈ। ਔਰ ਭਾਈ ਨਾਈਨ ਐਕਸ ਸਟੇਸ਼ਨ 'ਤੇ ਜਿੰਨੇ ਵੀ ਲੋਕ ਆਲਬਮ ਦੀ ਵੇਟ ਕਰ ਰਹੇ ਆ ਅਤੇ ਉਹਨਾਂ ਵਾਸਤੇ ਕੋਈ ਸਪੈਸ਼ਲ ਇੱਕ ਦੋ ਲਾਈਨਾਂ ਭਾਈ ਬਣਦੀਆਂ? ਗਾਣੇ ਦੀਆਂ ਨਹੀਂ, ਗਾਣੇ ਦੀਆਂ ਨਹੀਂ, ਉਦਾਂ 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 ਮਤਲਬ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ? ਕਹਿਣਾ ਇਹ ਚਾਹੁੰਦਾ ਕਿ ਯਾਰ ਮੇਰੇ ਦਿਲ ਦੇ ਨੇੜੇ ਆ ਬਹੁਤ ਐਲਬਮ, ਐਂਡ ਮੇਰੇ ਮਾਤਾ ਜੀ ਜੋ ਹੁਣ ਸਾਡੇ ਦਰਮਿਆਨ ਨਹੀਂ ਰਹੇ, ਉਹਨਾਂ ਦੀ ਬਲੈਸਿੰਗਸ ਲਈਆਂ ਨੇ ਅਸੀਂ, ਅਤੇ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਟ੍ਰਿਬਿਊਟ ਕੀਤਾ ਕਿ ਇਹ ਐਲਬਮ ਰੈਡੀ ਕੀਤੀ ਆ। ਦਿਲ ਦੇ ਨੇੜੇ ਆ ਸਾਰੇ ਗਾਣੇ, ਤੁਹਾਨੂੰ ਬਹੁਤ ਵਧੀਆ ਲੱਗਣਗੇ, ਟਰੱਸਟ ਮੀ। ਜੇ ਤੁਸੀਂ ਮੇਰੇ ਹੁਣ ਤੱਕ ਪਿਛਲੇ ਗਾਣਿਆਂ ਨੂੰ ਪਸੰਦ ਕੀਤਾ ਤਾਂ ਇਹ ਗਾਣੇ ਵੀ ਤੁਹਾਨੂੰ ਵਧੀਆ ਲੱਗਣਗੇ, ਅਤੇ ਨਾ ਵਧੀਆ ਲੱਗਿਆ ਆਪਾਂ ਇੱਕ ਐਲਬਮ ਹੋਰ ਬਣਾ ਦੇਣੀ ਹੈ, ਟੈਨਸ਼ਨ ਆਪਾਂ ਲੈਂਦੇ ਨਹੀਂ, ਤੁਹਾਨੂੰ ਪਤਾ ਹੀ। ਕਿਆ ਬਾਤ ਆ, ਮੈਂ ਚਾਹੁੰਦਾ ਭਾਅ ਜੀ ਜਿਹੜੀ ਟ੍ਰੈਂਡਿੰਗ ਵਾਲੀ ਚੀਜ਼ ਹੁੰਦੀ ਨਾ ਉਹ ਆਲਬਮ ਦੇ ਟ੍ਰੈਂਡਿੰਗ ਇੱਕ ਦੂਜੇ ਨਾਲ ਇੰਨੇ ਭਿੜ ਜਾਣ ਵੀ ਮਤਲਬ। ਬੈਸਟ ਵਿਸ਼ਿਸ ਭਾਅ ਜੀ ਆਲਬਮ ਦੇ ਲਈ, ਖਿਆਲ ਰੱਖਿਓ ਐਂਡ ਕੀਪ ਵਾਚਿੰਗ ਨਾਈਨ ਐਕਸ ਸਟੇਸ਼ਨ ਯਾਰਾਂ ਦਾ। ਇਹ ਸੀਗੀ ਜੀ ਆਲਬੰਬ ਵਾਲੇ ਅੰਮ੍ਰਿਤਮਾਨ ਭਾਈ ਨਾਲ ਆਲਬੰਬ ਗੱਲਬਾਤ, ਅਤੇ ਇੱਦਾਂ ਦੇ ਹੋਰ ਇੰਟਰਵਿਊਜ਼ ਮੈਂ ਲੈ ਕੇ ਤੁਹਾਡੇ ਵਾਸਤੇ ਆਊਂਗਾ ਨਾਈਨ ਐਕਸ ਸਟੇਸ਼ਨ 'ਤੇ। ਖਿਆਲ ਰੱਖਿਓ ਆਪਣਾ, ਅਤੇ ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ। ਕੀਪ ਵਾਚਿੰਗ ਐਂਡ ਕੀਪ ਲਿਸਨਿੰਗ ਟੂ ਨਾਈਨ ਐਕਸ ਸਟੇਸ਼ਨ ਸਟੇਸ਼ਨ ਯਾਰਾਂ ਦਾ। ਨਾਈਨ ਐਕਸ ਸਟੇਸ਼ਨ ਯਾਰਾਂ ਦਾ ਪੋਡਕਾਸਟ।